अस्सलाम वालेकुम, मैं थोड़ा वीरा अकील अब्बास ते तुसा मेरा यूट्यूब चैनल दे पे हो अकील काजमी विलाग्स। मैं उम्मीद करना कि सारे दोस्त खैरोफियत नाल होसन और अल्लाह पाक तमाम दोस्तों को अपनी हिफ्ज व अमान च रखे। शाद रहो, आबाद रहो। ते अज दा करना है विलाग शुरू। विलाग शुरू करन को पहले जिन्हें दोस्तें अजन ते सारा चैनल सब्सक्राइब नहीं किया उन्हें को गुजारिश है कि सारे चैनल को सब्सक्राइब करें, सारे वीडियो को लाइक ते शेयर भी जरूर करें। आज सब तो पहले मैं जाप तो आया तो मैं गंजा थी हाँ ये दे पे हो गंजा थी बेटा ते गंजा ही थी हाँ क्योंकि इतना पानी दे कलोरस मिक्स होते क्योंकि पानी इतना तलो सकूँ यानी कि जिम्मे सारे को मोटर या नलके लगे हुए ऊँ ताज़ा पानी फ्रैश है कहना हूँ नालियाँ का पानी है तो उन्हें मेरे बहु ही ज़्यादा वाल किरदे पहन तो मैं कि यार मैं कुछ शौक ही है मैं कि वाल रखा वा लेकिन नहीं रखा सकता बहुत ज़्यादा वाल किरदन वजू करवा नमाज वास्ते तो वनू अजू ही सिंह तो सारे वाल दोस्ती वल यानी कि आधे तो नन एक दू दफा एक दू दोस्त आखिए यार एहतियात की गल काफ़ी सारे तेरे वाल किरदन बस मैं कह यार को बेहतर है कि गंजा थी ने बड़ी खुशकी सिर के गंजा थी हाँ वो आप मशीन फेरी मिचा बस मशीन फेर के तो उत्ते वाला ऊँ तो बाद अपना रेजर फेर छुड़ी मैं कह चलो ये खुशकी वगैरह ख़त्म थी वे तो सारे एक दोस्त हैं वो पूछते हैं कि तुसा जरा थोड़ा जरा घर है ये शहर को हट के है ये जंगल दे अपार्टमेंट क्यों नहीं रहा भाई जान मैं हूँ थोक वाला दोबारा दिखे ना पहले भी शायद मैं थोक अपना ये पूरा घर वीडियो दिखाया हुआ है अगर असा अपार्टमेंट रहूँ इतना अपार्टमेंट जो तकरीबन दह दह मंजिले अठ अठ मंजिले ज्यादा से ज्यादा पाँच मंजिल यानी कम से कम पाँच मंजिले उन्हें वाला अपार्टमेंट जो होंगे उनका कितने बाहरों खड़न की जगह कह नहीं होंगी वो बस इवें सीधे में जिमें बिल्डिंग बनी दी सीधी में बिल्डिंग बना देने उनके बेच सीढ़ी आँदी है या लिफ्ट होंगी है सीढ़ी भी होंगी लिफ्ट ही होंगी है तो वाशरूम ही होंगे अंदरों ना थोकू कि ताज़ी हवा लगे ना कशे तले लासो तले पार्किंग उसी गड्डी दी ये घर जरा सा साकू महसूस नहीं थी कि असा यानी कि अमेरिका दे रहा पाए कई जल्द बाहरों निकल खड़ते हैं ठंडी हवा गोली खड़ी होंगी है एडो एडो सारा प्लाट है खाली तो साकू इवें महसूस जिमें अस देहात अपने घर लाते पे वल इतना जिम्मे हूँ असा इतना बैठे हैं बहरों हाल दे पे हो उतना ये चीज़ के मजे कह नहीं देखो इतना खुला हाल है साडा इतना असा बैठे रहने कमरे सारे अलग अलग हैं सारे दोस्तों के यानी कि बेहतरीन वाशरूम हैं अलग अलग कमरे बहरों खुला माहौल है बहरों असा जरा कुर्सी घात के बैठे रहने एक तो ये इंदा फायदा ही वे ये वल सब तो वही गाल है कि मेरे वास्ते तो भाई जान एक नेमत ही वे अमेरिका दे जी सब तो ज़्यादा मुश्किल काम है ना जाब कहनी वे पाकिस्तान दे जाब मुश्किल है इतना जाब इतनी आसान है इतना रिहायश को के जाब ते वन मुश्किल है वो भी जैसे को ना लाइसेंस होवे ना गड्डी होवे ते जरा नवा बंदा होवे उन्दे वास्ते इतना मुश्किल है तुसा सोच नहीं वे सकते क्योंकि कितने भी स्टोरे दे नाल या जित्था भी तुसा जाब करो उन्दे नाल अपार्टमेंट नहीं होंदे इतना ही नहीं कि हर घर च अपार्टमेंट तैयार थी उसी किराए का घर नहीं इतना अपार्टमेंट बकायदा अलग तैयार थी इन्हें घर एक अलग कम्यूनिटी तैयार थी अपार्टमेंट जितना अपार्टमेंट हो सन उतना सारे ही अपार्टमेंट हो सन जितना ये घर बने सन उतना सारे ही घर हो सन तो थोड़ा जाब के वजन वास्ते कम से कम थोड़ा घंटा डेढ़ पहले तैयार थी होना पौधे जाब से वहना पौधे मेरे वास्ते अलहमदुल्ला इतना खुश नसीब हाँ मैं के बाज़ दफ़ा मेरी 53 मिनट ते अख खुलदी वे 53 मिनट ते 6:53 मिनट ते मैं जाप ते बनना होंदे वे 7 बजे मैं जल्दी जल्दी वे सा वाशरूम बस वाशरूम वन के उतो वाशरूम उठाओ यानी के अपना शर्ट चेंज की शर्ट चेंज करेंदा ते ट्रोज़र या पैंट पहनदा ते जुराबा पहनदा ओ पवे ने ते जिन्हें जाबा वांझा हैं मेरे दोस्त हैं तकरीबन और 1.5 घंटा पहले तैयार थी इन्हें एक तो ये तो सब तो बड़ी रहमत है वही मेरे वास्ते यानी कि नेमत है रहमत नहीं नेमत है तो ऊँ तो बाद जरी सब तो दूजी गाल है सब खावन पीवन बेहतरीन जरा है हलाल हर किस्मी गोश्त सब्जी
ਸੌ ਦੇ ਸਾਰਾ ਰਾਸ਼ਨ ਉਹ ਵੀ ਬਿਲਕੁਲ ਇਵੇਂ ਬਿਲਡਿੰਗ ਦੇ ਨਾਲ ਬਿਲਡਿੰਗ ਹੈ ਜਿੱਥੋਂ ਮੈਨੂੰ ਮਿਲ ਵੀ ਦੀਏ ਤਾਂ ਅਲਹਮਦੁਲਿਲਾ ਕਾਫੀ ਜ਼ਿਆਦਾ ਯਾਨੀ ਕਿ ਮੈਨੂੰ ਇੱਥਾਂ ਸਹੂਲੀਅਤ ਹੈ ਤਾਂ ਵਾਸਤੇ ਮੈਂ ਅਪਾਰਟਮੈਂਟ ਨਹੀਂ ਗਿਣਦਾ ਵੱਲ ਜਿਹੜਾ ਮਜ਼ੇ ਦੀ ਗੱਲ ਹੈ ਅਪਾਰਟਮੈਂਟ ਦੇ ਜਿਹੜੇ ਕਿਰਾਏ ਹੈ ਨਾ ਅਗਰ ਉਹ ਤੁਸੀਂ ਸੁਣ ਗਿਣੋ ਤੁਸੀਂ ਹੈਰਾਨ ਥੀ ਵੇਸੋ ਬਾਰ੍ਹਾਂ ਸੌ ਡਾਲਰ ਤਕਰੀਬਨ 2 ਲੱਖ ਰੁਪਇਆ ਬਣਦਾ ਪਿਆ ਇੱਕ ਅਪਾਰਟਮੈਂਟ ਯਾਨੀ ਕਿ ਮਕਸਦ ਦੋ ਬੰਦਰਾ ਹੋ ਯਾਤਰਾ ਹੈ ਅਗਰ ਕਮਰਾ ਗਿਣਸੋ ਤਕਰੀਬਨ 800-900 ਦਾ ਤੁਹਾਨੂੰ ਕਮਰਾ ਪੋ ਸੀ ਉਹਦੇ ਵਿੱਚ ਇਤਨਾ ਖੁੱਲ੍ਹਾ ਮਾਹੌਲ ਨਾ ਹੋ ਸੀ ਜਿਵੇਂ ਸਾਰੇ ਕੋਲੋਂ ਖੁੱਲ੍ਹਾ ਮਾਹੌਲ ਹੈ ਮੈਂ ਦੇਖਿਆ ਨਾ ਤੁਹਾਨੂੰ ਹੁਣ ਜਿਵੇਂ ਕਿਚਨ ਸਾਫ਼ ਸੁਥਰਾ ਹੈ ਬਾਹਰੋਂ ਬਾਹਣ ਦੀ ਉੱਥੇ ਬਸ ਕਮਰੇ 'ਚੋਂ ਨਿਕਲ ਸੋ ਤਾਂ ਥੱਲੇ ਲਾ ਸੋ ਕਮਰੇ 'ਚੋਂ ਨਿਕਲ ਕੇ ਗੈਲਰੀ ਆ ਉਸੀ ਗੈਲਰੀ ਕੋਲੋਂ ਥੱਲੇ ਤੁਸੀਂ ਲਾਉਣਾ ਲੇਕਿਨ ਇੱਥੇ ਤਾਂ ਉਹ ਮਾਹੌਲ ਕਹਿੰਦੀ ਇੱਥੇ ਤਾਂ ਇਵੇਂ ਮਾਹੌਲ ਦਿੰਦੇ ਬਈ ਕਮਰੇ 'ਚੋਂ ਨਿਕਲਦੇ ਹਾਂ ਬਾਹਰੋਂ ਹਾਲ 'ਚ ਬੈਠੇ ਹਾਂ ਹਾਲ 'ਚੋਂ ਨਿਕਲਦੇ ਹਾਂ ਤਾਂ ਬਾਹਰੋਂ ਸਾਇਨ 'ਚ ਖੜੇ ਹਾਂ ਤਾਂ ਖੁੱਲ੍ਹਾ ਮਾਹੌਲ ਹੈ ਉੱਥਾਂ ਤਾਂ ਇਹ ਚੀਜ਼ ਕਹਿੰਦੇ ਥੱਲੇ ਲਾ ਸੋ ਥੱਲੇ ਸਾਰੀਆਂ ਗੱਜਾਂ ਸਨ ਪਾਰਕਿੰਗ ਕਿਉਂਕਿ ਇੱਥਾਂ ਉਹ ਚੀਜ਼ ਤਾਂ ਇਹ ਕਹਿਣਾ ਕਿ ਗੱਜਾਂ ਇੱਥਾਂ ਦਾ ਗੱਡੀ ਤੋਂ ਬਗੈਰ ਬੰਦਾ ਅਧੂਰਾ ਹੀ ਵੇ ਸਭ ਤੋਂ ਪਹਿਲੀ ਜਿਹੜੀ ਤਾਂ ਜਾਬ ਮੁਸ਼ਕਿਲ ਕਹਿਣੀ ਤਾਂ ਸਭ ਤੋਂ ਪਹਿਲੇ ਸਵਾਰੀ ਮੁਸ਼ਕਿਲ ਹੈ ਤੁਹਾਨੂੰ ਤੁਹਾਡੇ ਕੋਲੋਂ ਆਪਣੀ ਸਵਾਰੀ ਹੈ ਤੁਸੀਂ 1000 ਜਾਬ ਕਰੋ ਜਾਬਿਆਂ ਦਾ ਕੋਈ ਮਸਲਾ ਹੀ ਕਹਿਣੀ ਜਿੱਥਾਂ ਤੁਸੀਂ ਜਾਬ ਕਰੋ ਲੇਕਿਨ ਸਭ ਤੋਂ ਜ਼ਿਆਦਾ ਹੀ ਤਾਂ ਮੁਸ਼ਕਿਲ ਜਿਹੜੀ ਉਹ ਸਵਾਰੀ ਦੇ ਤੇ ਅਲਹਮਦੁਲਿਲਾ ਮੈਂ ਬਹੁਤ ਹੀ ਬੜਾ ਖੁਸ਼ ਨਸੀਬ ਹਾਂ ਅੱਜ ਹੀ ਮੇਰੇ ਦੋਸਤ ਨਾਲ ਗੱਲ ਥੀਂਦੀ ਪਿਆ ਤਾਂ ਯਾਰ ਇਹ ਸਾਕੂ ਘਰ ਇੱਕ ਨਿਮਤ ਹੈ ਮੈਂ ਕਿਹਾ ਉਸਤਾਦ ਜੀ ਵਾਕਈ ਸਭ ਤੋਂ ਬੜੀ ਨਿਮਤ ਹੈ ਜਿਹਦੇ 'ਚ ਨਾ ਖਾਣ ਦੀ ਟੈਨਸ਼ਨ ਹੈ ਨਾ ਰਹਿਣ ਦੀ ਟੈਨਸ਼ਨ ਹੈ ਜਾਬ ਬਿਲਕੁਲ ਨਜ਼ਦੀਕ ਹੈ ਤਾਂ ਅਲਹਮਦੁਲਿਲਾ ਖੁਸ਼ ਨਸੀਬ ਹੈ ਪਰਦੇਸ ਜਿਹੜੇ ਬਹਿ ਦੋਸਤ ਹਨ ਜਾਂ ਜਿਹੜੇ ਥਈ ਮੇਰੇ ਇਕੱਠੇ ਦੋਸਤਾਂ ਦਾ ਪਾਇਆ ਸਲਾਨ ਉਹ ਜਿਹੜੇ ਜਾਬ 'ਤੇ ਵੇਂਦੇ ਯਕੀਨ ਮੰਨੋ ਉਹਦੀ 7 ਵਜੇ ਜਾਬ ਸ਼ੁਰੂ ਥੀਂਦੀ ਉਹ 4:30 ਵਜੇ ਉੱਠਦੇ ਵੇ 4:30-5 ਵਜੇ ਦੋਸੀ ਦੂਸੀ ਤਿਆਰ ਥੀ ਸੀ ਅਤੇ ਘੰਟਾ ਉਹ ਡਰਾਈਵ ਕਰਦੇ ਘੰਟਾ ਡਰਾਈਵ ਵੇਨੇ ਕਰਦੇ ਘੰਟਾ ਡਰਾਈਵ ਆਨੇ ਕਰਦੇ 2 ਘੰਟੇ ਇੱਡੇ ਵੇਨੇ 8-10 ਘੰਟੇ ਉਹ ਜਾਬ ਕਰਦੇ ਕਦੇ 12 ਘੰਟੇ ਕਰਦੇ ਤਾਂ ਉਹ 5-6 ਘੰਟੇ ਸੰਭਣ 'ਤੇ ਮਿਲਦੇ ਮੈਂ ਜਾਬ ਕਰਕੇ ਹਟਦਾ 5 ਮਿੰਟ ਮੈਂ ਕੋਲ 5 ਮਿੰਟ ਕਮਰੇ 'ਤੇ 5 ਮਿੰਟ ਮੈਂ ਕੋਲ ਵੰਜਣ 'ਤੇ ਲੱਗਦੇ 10 ਮਿੰਟ ਮੇਰੇ ਯਾਨੀ ਕਿ ਲੱਗਦੇ ਜਾਬ 'ਤੇ ਆਨੇ ਵੇਨੇ ਅਤੇ ਉਹਦੇ ਵਿੱਚ ਅਲਹਮਦੁਲਿਲਾ ਨਿਮਤ ਨਹੀਂ ਅਤੇ ਸਭ ਤੋਂ ਜ਼ਿਆਦਾ ਜਿਹੜੀ ਸ਼ੈ ਉਹ ਅਰੇ ਰਹਿਣ ਵਾਲੀ ਹੈ ਮੈਂ ਤੁਹਾਨੂੰ ਦੇਖੇ ਨਾ ਕਈ ਦਫ਼ਾ ਮੈਂ ਤੁਹਾਨੂੰ ਵੀਡੀਓ 'ਚ ਮਾਹੌਲ ਲਿਖਾ ਚੁੱਕਾ ਦੇਖੋ ਇਹ ਕਿਵੇਂ ਖੁੱਲ੍ਹਾ ਮਾਹੌਲ ਠੀਕ ਹੈ ਥੋੜ੍ਹਾ ਜਿਹਾ ਅਜਾਣਾ ਕਿਉਂਕਿ ਇੱਥੇ ਆਬਾਦੀ ਬਣਨੀ ਹੈ ਸਾਡੇ ਨਾਲ ਹੈ ਸਾਰੇ ਅਪਾਰਟਮੈਂਟ ਬਣੇ ਇਹ ਵਿੱਚੋਂ ਤੁਹਾਨੂੰ ਨਜ਼ਰ ਆਉਂਦੇ ਪੁੱਛ ਇਹ ਅਪਾਰਟਮੈਂਟ ਹੈ ਇਹ ਪਿਸਤੇ ਰਿਹਾਇਸ਼ ਹਨ ਇਹ ਸਾਰੇ ਘਰ ਬਣੇ ਖੜਨ ਲੇਕਿਨ ਅਲਹਮਦੁਲਿਲਾ ਸਾਰੇ ਵਾਸਤੇ ਖੁਸ਼ ਨਸੀਬੀ ਇਹ ਵੇ ਅੱਜ ਤਵਾਲੀ ਮੌਸਮ ਇੱਥੇ ਸੁਹਾਣਾ ਬਣਿਆ ਖੜੇ ਸਾਰੇ ਵਾਸਤੇ ਖੁਸ਼ ਨਸੀਬੀ ਹੈ ਬਈ ਜਾਂਦੇ ਇਹ ਜਾਬ ਹੈ ਸਾਹਮਣੇ ਇਹ ਬਿਲਡਿੰਗ ਜਿਹੜੀ ਖੜੀ ਹੈ ਇਹ ਸਾਰਾ ਸਟੋਰ ਹੈ ਪਿਸਤੇ ਅਤੇ ਇਤਨਾ ਬੰਦਾ ਆਸਾਨ ਤਰੀਕੇ 'ਚ ਰਹਿੰਦਾ ਪਿਆ ਹੋਵੇ ਤਾਂ ਉਹਦੇ ਵਾਸਤੇ ਪਿੱਛੇ ਖੁਦਾ ਦਾ ਸ਼ੁਕਰ ਅਦਾ ਨਾ ਕਰੇ ਇਹ ਹੁਣ ਸਾਰੀ ਇਹ ਸਾਰਾ ਜਿਹੜਾ ਇਹ ਪਲਾਟ ਹੈ ਨਾ ਇਹ ਖਾਲੀ ਪੈ ਤੀ ਇੱਥੇ ਸ਼ਾਇਦ ਬਣੇ ਸਨ ਬਾਅਦ ਅਤੇ ਸਾਕੂ ਇਹ ਚੀਜ਼ ਬਈ ਜਾਨ ਫਾਇਦਾ ਕਰੇ ਦੀ ਹੈ ਕਿ ਅਲਹਮਦੁਲਿਲਾ ਸਾਕੂ ਜਿਹੜਾ ਨਾ ਫਾਇਦਾ ਇਹ ਚੀਜ਼ ਦਾ ਹੈ ਕਿ ਅਸਾਂ ਨਜ਼ਦੀਕ ਰਹਿੰਦੇ ਪਏ ਹਾਂ ਸਾਕੂ ਇਹ ਖੁੱਲ੍ਹਾ ਮਾਹੌਲ ਮਿਲਦੇ ਅਪਾਰਟਮੈਂਟ 'ਚ ਇਹ ਖੁੱਲ੍ਹਾ ਮਾਹੌਲ ਕਹਿਣੀ ਜਿਹੜੇ ਇੱਥਾਂ ਦੇ ਇਹ ਸਾਹਮਣੇ ਕੁਰਸੀ ਪਈ ਹੈ ਅਸਾਂ ਜਿਹੜੇ ਅੱਜ ਤਾਂ ਬਾਰਿਸ਼ਾਂ ਦੀ ਖੜੀਏ ਇੱਥੇ ਕਾਫੀ ਟਾਈਮ ਅਸਾਂ ਬੈਠ ਰਹਿੰਦੇ ਹਾਂ ਚਾਹ ਵਗੈਰਾ ਪੀਂਦੇ ਹਾਂ ਦੋਸਤ ਜਿਲ ਫਰੀਦ ਥੀਂਦੇ ਹਾਂ ਕਦੇ ਕਦੇ ਅਤੇ ਯਾਰ ਯਾਨੀ ਕਿ ਮੀਨ ਉਹ ਜਾਬ ਤੋਂ ਜਲਦੀ ਵਾਲਾ ਲੈਂਦੇ ਮੈਂ ਖੜਾ ਉਹਨਾਂ ਦੇ ਇੱਥੇ ਚਾਹ ਸ਼ਾਹ ਪੀ ਕਹਿੰਦੇ ਤਾਂ ਅਲਹਮਦੁਲਿਲਾ ਇਹ ਸਾਕੂ ਖੁੱਲ੍ਹਾ ਮਾਹੌਲ ਮਿਲਦਾ ਇੱਥਾਂ ਦੇ ਖਾਣਾ ਪੀਣਾ ਖਾ ਕੇ ਅਸਾਂ ਟੁਰਦੇ ਹਾਂ ਖੜੇ ਵਾਕ ਸ਼ਾਕ ਕਰਨੇ ਹੈ ਬਰਾਬੋ ਇਹ ਚੱਸ ਹੈ ਜਿਹੜਾ ਦੋਸਤਾਂ ਦਾ ਪਹਿਲਾਂ ਤੁਸੀਂ ਜੰਗਲ ਰਹਿੰਦੇ ਬਾਕੀ ਥੋੜ੍ਹਾ ਜਿਹਾ ਇਹ ਹਟ ਕੇ ਉਹ ਅਪਾਰਟਮੈਂਟਾਂ ਦਾ ਸਾਫ਼ ਜ਼ਹਿਰ ਉੱਥੇ ਇੱਕ ਵਿਆਹ ਮਾਹੌਲ ਆਉਂਦੇ ਉਹ ਮਾਹੌਲ ਤਾਂ ਸਾਕੂ ਨਹੀਂ ਮਿਲਦਾ ਅਸਾਂ ਜਿਹੜਾ ਨਾ ਇੱਥਾਂ ਹੀ ਪੁਰਾਣਾ ਪਸੰਦ ਕਰਨੇ ਅਲਹਮਦੁਲਿਲਾ ਖੁਦਾ ਦਾ ਸ਼ੁਕਰ ਹੈ ਬਾਕੀ ਇਨਸ਼ਾਅੱਲਾ ਮਿਲਦੇ ਹਾਂ ਅਗਲੀ ਵੀਡੀਓ 'ਚ ਆਪਣਾ ਖਿਆਲ ਰੱਖਸੋ ਅੱਜ ਸਾਰੇ ਕੋਲੋਂ ਮੌਸਮ ਤਾਂ ਬੜਾ VIP ਬਣਿਆ ਖੜੇ ਤੁਸੀਂ ਚੈੱਕ ਕਰੋ ਅੱਜ ਤਕਰੀਬਨ ਸਾਰਾ ਦਿਨ ਬਾਰਿਸ਼ ਅੱਜ ਹੀ ਬਾਰਿਸ਼ ਹੈ ਸਵੇਰੇ ਬਾਰਿਸ਼ ਇੱਥਾਂ ਮੌਸਮ ਜਿਹੜਾ ਨਹੀਂ ਹੈ ਬੜਾ ਆਨੰਦ ਅਕਸਰਾ ਹਰ ਦੂਜੇ ਤਰੀਜੇ ਇੱਥਾਂ ਬਾਰਿਸ਼ ਲਾਜ਼ਮੀ ਆਉਂਦੀ ਹੈ ਤਾਂ ਇਨਸ਼ਾਅੱਲਾ ਮਿਲਦੇ ਹਾਂ ਅਗਲੀ ਵੀਡੀਓ 'ਚ ਅੱਲਾ ਹਾਫਿਜ਼